ਓਨਟਾਰੀਓ ਸੂਬੇ ਵਿੱਚ ਜਿਹੜੇ ਵੀ ਕਾਲਜ ਜਾਂ ਯੂਨੀਵਰਸਿਟੀਜ਼ ਨੇ ਇੰਟਰਨੈਸ਼ਨਲ ਵਿਦਿਆਰਥੀਆਂ ਨੂੰ ਬੁਲਾਉਣਾ ਹੈ ਤਾਂ ਉਹਨਾਂ ਨੂੰ ਇਹ ਦੱਸਣਾ ਪਵੇਗਾ ਕਿ ਉਹ ਵਿਦਿਆਰਥੀ ਰਹਿਣਗੇ ਕਿੱਥੇ। ਕਾਲਜਾਂ ਜਾਂ ਯੂਨੀਵਰਸਿਟੀਜ਼ ਨੂੰ ਵਿਦਿਆਰਥੀਆਂ ਦੇ ਰਹਿਣ ਦੇ ਲਈ ਰਿਹਾਇਸ਼ ਹੋਣ ਦੀ ਗਰੰਟੀ ਦੇਣੀ ਪਵੇਗੀ। ਓਨਟਾਰੀਓ ਸਰਕਾਰ ਨੇ ਸ਼ੁੱਕਰਵਾਰ ਨੂੰ ਇਹ ਐਲਾਨ ਕੀਤਾ, ਜਿਨ੍ਹਾਂ ਵੱਲੋਂ ਵੱਡੀ ਗਿਣਤੀ ਇੰਟਰਨੈਸ਼ਨਲ ਵਿਦਿਆਰਥੀਆਂ ਨੂੰ ਕਾਲਜਾਂ ਵੱਲੋਂ ਬੁਲਾਏ ਜਾਣ ਦੀ ਸਮੀਖਿਆ ਵੀ ਕੀਤੀ ਜਾਵੇਗੀ। ਇਹ ਵੀ ਕਿਹਾ ਗਿਆ, ਕੈਨੇਡਾ ਸਰਕਾਰ ਦੇ ਇੰਟਰਨੈਸ਼ਨਲ ਵਿਦਿਆਰਥੀਆਂ ਲਈ ਕੀਤੇ ਗਏ ਐਲਾਨ ਤੋਂ ਬਾਅਦ ਹੁਣ ਸੂਬਿਆਂ ਨੇ ਆਪੋ ਆਪਣੇ ਪੱਧਰ ਤੇ ਇਸ ਫੈਸਲੇ ਸੰਬੰਧੀ ਐਲਾਨ ਕਰਨੇ ਸ਼ੁਰੂ ਕੀਤੇ ਨੇ ਤੇ ਓਨਟਾਰੀਓ ਸਰਕਾਰ ਦਾ ਐਲਾਨ ਵੀ ਉਸੇ ਦਾ ਹਿੱਸਾ ਸੀ। ਕੈਨੇਡਾ ਸਰਕਾਰ ਨੇ ਇੰਟਰਨੈਸ਼ਨਲ ਵਿਦਿਆਰਥੀਆਂ ਦੇ ਆਉਣ ਦੀ ਗਿਣਤੀ ਇਸ ਸਾਲ 35% ਤੱਕ ਘੱਟ ਕਰਨ ਦਾ ਫੈਸਲਾ ਕੀਤਾ ਹੈ, ਪਰ 3 ਲੱਖ ਤੋਂ ਵੱਧ ਇੰਟਰਨੈਸ਼ਨਲ ਵਿਦਿਆਰਥੀਆਂ ਨੂੰ ਹਜੇ ਵੀ ਕੈਨੇਡਾ ਵਿੱਚ ਪੜ੍ਹਨ ਵਾਸਤੇ ਆਉਣ ਦਿੱਤਾ ਜਾਵੇਗਾ ਤੇ 1 ਸਤੰਬਰ ਤੇ ਜੋ ਪ੍ਰਾਈਵੇਟ ਪਬਲਿਕ ਮਾਡਲ ਦੇ ਕਾਲਜ ਨੇ ਉਹਨਾਂ ਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇਣ ਦੀ ਸੂਚੀ ਵਿੱਚੋਂ ਵੀ ਕੱਢਿਆ ਜਾ ਰਿਹਾ ਹੈ, ਜੋ ਕਿ ਕੈਨੇਡਾ ਸਰਕਾਰ ਵੱਲੋਂ ਕੀਤੇ ਗਏ ਐਲਾਨ ਦਾ ਇੱਕ ਹਿੱਸਾ ਹੈ ਤੇ ਜਿਸ ਤੋਂ ਬਾਅਦ ਵੀ ਕਈ ਕਾਲਜਸ ਨੂੰ ਇਸ ਦੇ ਨਾਲ ਨੁਕਸਾਨ ਹੋਣ ਵਾਲਾ ਹੈ। ਤੇ ਓਨਟਾਰੀਓ ਵਿੱਚ ਸਾਲ 2022 ਦੀ ਆਡੀਟਰ ਜਨਰਲ ਦੀ ਇੱਕ ਰਿਪੋਰਟ ਬਿਆਨ ਕਰਦੀ ਹੈ ਕਿ ਸੂਬੇ ਭਰ ਦੇ ਇੰਸਟੀਟਿਊਸ਼ਨ ਜ਼ਿਆਦਾ ਗਿਣਤੀ ਵਿੱਚ ਇੰਟਰਨੈਸ਼ਨਲ ਵਿਦਿਆਰਥੀਆਂ ਦੀ ਫੀਸ ਉੱਤੇ ਹੀ ਨਿਰਭਰ ਹੋ ਚੁੱਕੇ ਨੇ ਤੇ ਜਿਵੇਂ ਕਿ ਕੈਨੇਡਾ ਵਿੱਚ ਘਰਾਂ ਦੀ ਕਮੀ ਹੋਣ ਕਰਕੇ, ਰਿਹਾਇਸ਼ ਦੀ ਕਮੀ ਹੋਣ ਕਰਕੇ ਇੰਟਰਨੈਸ਼ਨਲ ਵਿਦਿਆਰਥੀਆਂ ਦੀ ਗਿਣਤੀ ਘੱਟ ਕਰਨ ਦਾ ਫੈਸਲਾ ਲਿਆ ਗਿਆ ਹੈ ਤੇ ਇਹ 2 ਸਾਲ ਲਈ ਹੀ ਲਾਗੂ ਕੀਤਾ ਗਿਆ ਹੈ। ਫਿਲਹਾਲ ਕੈਨੇਡਾ ਦੇ ਵਾਤਾਵਰਣ ਵਿਭਾਗ ਨੇ ਬ੍ਰਿਟਿਸ਼ ਕੋਲੰਬੀਆ ਦੇ ਕਈ ਖੇਤਰਾਂ ਵਾਸਤੇ ਚੇਤਾਵਨੀ ਦਿੱਤੀ ਹੈ, ਜਿੱਥੇ ਕਿ ਲਗਾਤਾਰ ਸਿਰਫ ਮੀਂਹ ਹੀ ਨਹੀਂ ਪਵੇਗਾ, ਸਗੋਂ ਜਿਵੇਂ ਕਿ ਪਿਛਲੇ ਮਹੀਨੇ ਭਾਰੀ ਬਰਫ਼ਬਾਰੀ ਹੋਈ ਸੀ, ਪਹਾੜਾਂ ਤੋਂ ਲਗਾਤਾਰ ਬਰਫ਼ ਪਿਘਲਣ ਦੇ ਕਰਕੇ ਵੀ ਕਈ ਥਾਵਾਂ ਉੱਤੇ ਜ਼ਿਆਦਾ ਪਾਣੀ ਆ ਸਕਦਾ ਹੈ ਤੇ ਹੜ੍ਹ ਵਰਗੇ ਹਾਲਾਤ ਬਣ ਸਕਦੇ ਨੇ। ਮੈਟਰੋ ਵੈਨਕੂਵਰ ਦੇ ਕਈ ਹਿੱਸਿਆਂ ਤੇ ਨਾਲ ਹੀ ਸੀ ਟੂ ਸਕਾਈ ਖੇਤਰ ਦੇ ਵਾਸਤੇ ਇਹ ਜਾਣਕਾਰੀ ਦਿੱਤੀ ਗਈ ਹੈ, ਜੋ ਕਿ ਬ੍ਰਿਟਿਸ਼ ਕੋਲੰਬੀਆ ਦੇ ਸਾਊਥ ਕੋਸਟ ਵਿੱਚ ਲਗਾਤਾਰ ਮੀਂਹ ਪੈਣ ਸੰਬੰਧੀ ਦੱਸਿਆ ਗਿਆ ਹੈ, ਜਿਸ ਵਿੱਚ ਕੈਨੇਡਾ ਦੇ ਵਾਤਾਵਰਣ ਵਿਭਾਗ ਦਾ ਕਹਿਣਾ ਹੈ ਕਿ ਐਟਮੋਸਫੇਰਿਕ ਰਿਵਰ ਬਣੇਗੀ ਸਿਰਫ ਇੱਕ ਥਾਂ ਤੇ ਨਹੀਂ, ਕਈ ਥਾਵਾਂ ਉੱਤੇ, ਯਾਨੀ ਕਿ ਅਸਮਾਨ ਵਿੱਚ ਨਦੀ ਦੇ ਆਕਾਰ ਵਿੱਚ ਲਗਾਤਾਰ ਕਈ ਦਿਨ ਮੀਂਹ ਪੈਂਦਾ ਰਹਿੰਦਾ ਹੈ ਤੇ ਬੁੱਧਵਾਰ ਤੋਂ ਇਸ ਦੀ ਸ਼ੁਰੂਆਤ ਹੋ ਰਹੀ ਹੈ, ਜਿਸ ਦੇ ਨਾਲ ਤਾਪਮਾਨ 5 ਤੋਂ 10 ਡਿਗਰੀ ਸੈਲਸੀਅਸ ਦੇ ਦਰਮਿਆਨ ਰਹੇਗਾ। ਇਸੇ ਦੌਰਾਨ ਜਿਵੇਂ ਕਿ ਤਾਪਮਾਨ ਵੀ ਜ਼ਿਆਦਾ ਹੇਠਾਂ ਨਹੀਂ ਜਾਣ ਵਾਲਾ ਤੇ ਮੀਂਹ ਲਗਾਤਾਰ ਪਵੇਗਾ ਤਾਂ ਜੋ ਬਰਫ਼ ਪਈ ਹੋਈ ਹੈ ਪਹਾੜਾਂ ਦੇ ਉੱਤੇ ਉਹ ਲਗਾਤਾਰ ਪਿਘਲੇਗੀ, ਜਿਸ ਕਾਰਨ ਵੀ ਕਾਫੀ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਸੰਬੰਧੀ ਪਹਿਲਾਂ ਤੋਂ ਚੇਤਾਵਨੀਆਂ ਜਾਰੀ ਕਰ ਦਿੱਤੀਆਂ ਗਈਆਂ ਨੇ। ਗ੍ਰੋਸ ਮਾਊਂਟੇਨ ਰੀਜਨਲ ਪਾਰਕ ਨੂੰ ਸ਼ਨੀਵਾਰ ਨੂੰ ਬੰਦ ਹੀ ਕਰ ਦਿੱਤਾ ਗਿਆ ਕਿਉਂਕਿ ਟ੍ਰੇਲ ਉੱਤੇ ਜੋ ਹਾਲਾਤ ਸਨ ਉਹ ਸੁਰੱਖਿਅਤ ਨਹੀਂ ਸਨ। ਆਉਂਦੇ ਦਿਨਾਂ ਵਿੱਚ ਬ੍ਰਿਟਿਸ਼ ਕੋਲੰਬੀਆ ਵਿੱਚ ਜੋ ਰਿਵਰ ਫੋਰਕਾਸਟ ਸੈਂਟਰ ਹੈ ਉਹਨਾਂ ਦਾ ਕਹਿਣਾ ਹੈ ਕਿ ਕਾਫੀ ਭਾਰੀ ਮੀਂਹ ਪੈਣ ਵਾਲਾ ਹੈ ਵੈਨਕੂਵਰ ਆਈਲੈਂਡ ਤੇ ਕੋਸਟ ਮਾਊਂਟੇਨਸ ਦੇ ਉੱਤੇ, ਜਿੱਥੇ ਕਿ 200 ਤੋਂ 300 ਮਿਲੀਮੀਟਰ ਤੱਕ ਮੀਂਹ ਪੈਣ ਦੀ ਉਮੀਦ ਕੀਤੀ ਜਾ ਰਹੀ ਹੈ ਆਉਂਦੇ ਦਿਨਾਂ ਵਿੱਚ। ਵੈਨਕੂਵਰ ਆਈਲੈਂਡ ਤੇ ਸਾਊਥ ਕੋਸਟ ਦੇ ਕਈ ਹਿੱਸਿਆਂ ਵਾਸਤੇ ਪਹਿਲਾਂ ਤੋਂ ਹੜ੍ਹ ਦੀ ਚੇਤਾਵਨੀ ਵੀ ਦੇ ਦਿੱਤੀ ਗਈ ਹੈ ਕਿ ਉੱਥੇ ਜ਼ਿਆਦਾ ਪਾਣੀ ਇਕੱਠਾ ਹੋ ਸਕਦਾ ਹੈ ਤੇ ਨਾਲ ਹੀ ਵਾਤਾਵਰਣ ਵਿਭਾਗ ਦਾ ਕਹਿਣਾ ਹੈ ਕਿ ਸੋਮਵਾਰ ਨੂੰ ਖਾਸ ਤੌਰ ਉੱਤੇ ਕਾਫੀ ਜ਼ਿਆਦਾ ਮਜ਼ਬੂਤ ਐਟਮੋਸਫੇਰਿਕ ਰਿਵਰ ਯਾਨੀ ਕਿ ਅਸਮਾਨ ਵਿੱਚ ਨਦੀ ਦੇ ਆਕਾਰ ਵਿੱਚ ਲਗਾਤਾਰ ਮੀਂਹ ਪੈ ਸਕਦਾ ਹੈ, ਯਾਨੀ ਕਿ ਕਾਫੀ ਤੇਜ਼ ਮੀਂਹ ਪੈਣ ਦੀ ਚੇਤਾਵਨੀ ਸੋਮਵਾਰ ਤੋਂ ਹੀ ਲਾਗੂ ਹੈ। ਸਰੀ ਵਿੱਚ ਪੁਲਿਸ ਨੇ ਲਾਲ ਰੰਗ ਦੀ ਫੋਰਡ ਮਸਟੈਂਗ ਗੱਡੀ ਲੱਭੀ, ਜਿਸ ਦੇ ਵਿੱਚ 3 ਜਣੇ ਮੌਜੂਦ ਸਨ ਤੇ 3 ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਪਿੱਛੇ ਕਾਰਨ ਹੈ ਕਿ ਉਸ ਗੱਡੀ ਨਾਲ ਕੁਝ ਦੇਰ ਪਹਿਲਾਂ ਇੱਕ ਵਿਅਕਤੀ ਨੂੰ ਟੱਕਰ ਮਾਰੀ ਗਈ ਸੀ ਤੇ ਉਸ ਵਿਅਕਤੀ ਦੀ ਮੌਤ ਹੋ ਗਈ। ਸਰੀ ਵਿੱਚ ਸ਼ਨੀਵਾਰ ਦੀ ਸਵੇਰ ਨੂੰ 1:45 ਉੱਤੇ ਇਹ ਵਾਪਰਿਆ, ਯੂਨੀਵਰਸਿਟੀ ਡਰਾਈਵ ਉੱਤੇ 104 ਐਵੇਨਿਊ ਦੇ ਕੋਲ, ਜਿੱਥੇ ਕਿ ਲਾਲ ਰੰਗ ਦੀ ਫੋਰਡ ਮਸਟੈਂਗ ਗੱਡੀ ਜਿਸ ਦੇ ਨਾਲ ਇੱਕ ਤੁਰੇ ਜਾਂਦੇ ਵਿਅਕਤੀ ਨੂੰ ਟੱਕਰ ਮਾਰੀ ਗਈ ਤੇ ਗੱਡੀ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਨੇ ਕੁਝ ਦੇਰ ਬਾਅਦ ਹੀ ਉਸ ਗੱਡੀ ਨੂੰ ਲੱਭ ਲਿਆ ਤੇ ਉਸ ਵਿੱਚ 3 ਜਣੇ ਮੌਜੂਦ ਸਨ, ਜਿਨ੍ਹਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਪੁਲਿਸ ਨੇ ਕਿਹਾ ਕਿ ਜੋ ਪੈਡੈਸਟਰੀਅਨ ਸੀ ਜਿਸ ਦੇ ਨਾਲ ਟੱਕਰ ਮਾਰੀ ਗਈ ਉਸ ਨੂੰ ਬਚਾਉਣ ਦੀ ਕਾਫੀ ਕੋਸ਼ਿਸ਼ ਕੀਤੀ ਗਈ, ਪਰ ਉਸਨੇ ਦਮ ਤੋੜ ਦਿੱਤਾ। ਜਿਸ ਦੀ ਪਛਾਣ ਨੂੰ ਤਾਂ ਜਨਤਕ ਨਹੀਂ ਕੀਤਾ ਗਿਆ, ਪਰ ਇਹ ਜ਼ਰੂਰ ਪੁਸ਼ਟੀ ਕੀਤੀ ਗਈ ਹੈ ਕਿ ਮ੍ਰਿਤਕ ਇੱਕ ਪੁਰਸ਼ ਸੀ, ਜਿਸ ਦੇ ਬਾਰੇ ਸਰੀ RCMP ਨੇ ਹੁਣ ਅੱਗੇ ਕਿਹਾ ਕਿ ਉਹ ਮਾਮਲੇ ਦੀ ਜਾਂਚ ਕਰ ਰਹੇ ਨੇ ਤੇ ਡੈਸ਼ ਕੈਮ ਵੀਡੀਓ ਜੇਕਰ ਕਿਸੇ ਦੇ ਕੋਲ ਵੀ ਹੋਵੇ ਸ਼ਨੀਵਾਰ ਦੀ ਸਵੇਰ ਨੂੰ 1:40 ਤੋਂ ਲੈ ਕੇ 1:50 ਦੇ ਦਰਮਿਆਨ ਦੀ ਨਾਰਥਬਾਉਂਡ ਯੂਨੀਵਰਸਿਟੀ ਡਰਾਈਵ, ਵੈਸਟਬਾਉਂਡ 108 ਐਵੇਨਿਊ ਤੇ ਨਾਰਥਬਾਉਂਡ 132 ਸਟਰੀਟ ਦੇ ਤਾਂ ਤੁਰੰਤ ਸਰੀ RCMP ਨਾਲ 604 59 90 502 ਤੇ ਸੰਪਰਕ ਕੀਤਾ ਜਾ ਸਕਦਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਅਧੀਨਗੀ ਹੇਠ ਲਿਬਰਲ ਪਾਰਟੀ ਤੇ ਜਗਮੀਤ ਸਿੰਘ ਦੇ ਅਧੀਨ NDP ਨੇ ਮਿਲ ਕੇ ਸਰਕਾਰ ਚਲਾਉਣ ਦਾ ਸਮਝੌਤਾ ਕੀਤਾ ਸੀ, ਜੋ ਉਸ ਦੇ ਵਿੱਚ ਮੰਗਾਂ ਰੱਖੀਆਂ ਗਈਆਂ ਸਨ। ਉਹਨਾਂ ਵਿੱਚੋਂ ਹੀ ਹੁਣ ਇੱਕ ਕੈਨੇਡਾ 'ਚ ਅਗਲੀਆਂ ਚੋਣਾਂ ਆਉਣ ਤੋਂ ਪਹਿਲਾਂ ਦੋਵੇਂ ਪਾਰਟੀਆਂ ਕੈਨੇਡਾ ਇਲੈਕਸ਼ਨ ਐਕਟ ਵਿੱਚ ਸੋਧ ਬਾਰੇ ਬਿੱਲ ਪੇਸ਼ ਕਰਨ ਤੇ ਵਿਚਾਰ ਕਰ ਰਹੀਆਂ ਨੇ।
ਜਿਸ ਸੰਬੰਧੀ ਅੰਦਰੂਨੀ ਗੱਲਬਾਤ ਪੂਰੇ ਜ਼ੋਰਾਂ ਤੇ ਚੱਲ ਰਹੀ ਹੈ। ਮੁੱਖ ਤੌਰ ਤੇ 3 ਗੱਲਾਂ ਅਹਿਮ ਹੋ ਸਕਦੀਆਂ ਨੇ ਜਿਨ੍ਹਾਂ ਨੂੰ ਲਾਗੂ ਕੀਤਾ ਜਾ ਸਕਦਾ ਹੈ, ਜਿਸ ਦੇ ਵਿੱਚ ਹੈ ਕਿ ਜੋ ਫੈਡਰਲ ਚੋਣਾਂ ਹੋਣਗੀਆਂ ਉਸ ਵਾਸਤੇ VOTING 3 ਦਿਨ ਦੇ ਲਈ ਸਮਾਂ ਮਿਆਦ ਉਸਦੀ ਹੋ ਸਕਦੀ ਹੈ। ਵੋਟਰਾਂ ਨੂੰ ਆਪਣੀ ਰਾਈਡਿੰਗ ਦੇ ਦਰਮਿਆਨ ਕਿਸੇ ਵੀ ਪੋਲਿੰਗ ਸਟੇਸ਼ਨ ਉੱਤੇ ਵੋਟ ਪਾਉਣ ਦੀ ਆਗਿਆ ਹੋਵੇਗੀ, ਅਜਿਹਾ ਹੋ ਸਕਦਾ ਹੈ। ਤੇ ਇਸ ਦੇ ਨਾਲ ਹੀ ਜੋ ਮੇਲ ਇਨ ਬੈਲਟ ਹੈ, ਯਾਨੀ ਕਿ ਚਿੱਠੀ ਦੇ ਰਾਹੀਂ ਵੀ ਵੋਟ ਪਾਈ ਜਾ ਸਕਦੀ ਹੈ, ਉਸ ਪ੍ਰਕਿਰਿਆ ਨੂੰ ਹੋਰ ਬਿਹਤਰ ਤੇ ਸੁਰੱਖਿਅਤ ਬਣਾਉਣ ਉੱਤੇ ਵੀ ਧਿਆਨ ਦਿੱਤਾ ਜਾਵੇਗਾ। ਇੱਥੇ ਜ਼ਿਕਰਯੋਗ ਹੈ ਕਿ ਕੈਨੇਡਾ ਦੀ ਪਾਰਲੀਮੈਂਟ ਵਿੱਚ ਲੋਕ ਸਭਾ ਮੈਂਬਰਾਂ ਦੀਆਂ 338 ਸੀਟਾਂ ਨੇ, ਜਿਨ੍ਹਾਂ ਵਿੱਚੋਂ 157 ਲਿਬਰਲ ਪਾਰਟੀ ਕੋਲ ਤੇ 25 ਸੀਟਾਂ NDP ਕੋਲ ਨੇ, ਜਿਨ੍ਹਾਂ ਨੇ ਮਿਲ ਕੇ ਸਮਝੌਤਾ ਕੀਤਾ ਹੋਇਆ ਕਿ ਬੇਸ਼ੱਕ ਲਿਬਰਲ ਪਾਰਟੀ ਕੋਲ ਬਹੁਮਤ ਨਹੀਂ ਹੈ, ਪਰ ਸਰਕਾਰ ਚਲਾਈ ਰੱਖਣ ਵਾਸਤੇ ਹਰ ਵਾਰ NDP ਲਿਬਰਲ ਪਾਰਟੀ ਨੂੰ ਸਹਿਯੋਗ ਦਿੰਦੀ ਰਹੇਗੀ। ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਸ਼ੁੱਕਰਵਾਰ ਨੂੰ ਐਲਾਨ ਕੀਤਾ ਕਿ ਸੂਬੇ ਭਰ ਦੇ ਸਕੂਲਾਂ ਵਿੱਚ ਕਲਾਸਰੂਮਸ ਦੇ ਵਿੱਚ ਛੇਤੀ ਹੀ ਸੈੱਲ ਫੋਨ ਬੈਨ ਕੀਤੇ ਜਾਣਗੇ। ਜਿਨ੍ਹਾਂ ਉੱਤੇ ਰੋਕ ਲਾਏ ਜਾਣ ਸੰਬੰਧੀ ਇਹ ਐਲਾਨ ਕੀਤਾ ਗਿਆ। ਉਸ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਨੇ ਕਿਹਾ ਕਿ ਜੋ ਇਹ ਕਦਮ ਚੁੱਕੇ ਜਾ ਰਹੇ ਨੇ ਉਹ ਖਾਸ ਤੌਰ ਤੇ ਉੱਤੇ ਬੱਚਿਆਂ ਦੀ ਸਿਹਤ ਤੇ ਸੁਰੱਖਿਆ ਦੇ ਮੱਦੇਨਜ਼ਰ ਨੇ, ਜੋ ਉਹਨਾਂ ਨੂੰ ਆਨਲਾਈਨ ਥ੍ਰੈਟਸ ਆਉਂਦੇ ਨੇ ਜਾਂ ਫਿਰ ਆਨਲਾਈਨ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਉਸ ਤੋਂ ਬਚਾਉਣ ਵਾਸਤੇ ਕੁਝ ਅਜਿਹੇ ਕਦਮ ਚੁੱਕੇ ਜਾਣ ਵਾਸਤੇ ਫੈਸਲੇ ਲਏ ਜਾ ਰਹੇ ਨੇ, ਜਿਸ ਦੇ ਵਿੱਚ ਖਾਸ ਤੌਰ ਉੱਤੇ ਪ੍ਰੀਮੀਅਰ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਉਹਨਾਂ ਦੇ ਆਪਣੇ 9 ਸਾਲ ਦੇ ਪੁੱਤਰ ਦੀ ਕਲਾਸ ਵਿੱਚ 2 ਹੋਰ ਬੱਚੇ ਨੇ ਜੋ ਉਹ ਸੈੱਲਫੋਨ ਲੈ ਕੇ ਆਉਂਦੇ ਨੇ। ਜਦੋਂ ਸਕੂਲ ਵਿੱਚ ਬ੍ਰੇਕ ਹੁੰਦੀ ਹੈ ਤਾਂ ਉਸ ਸਮੇਂ ਉਸ ਸੈੱਲਫੋਨ ਦੇ ਰਾਹੀਂ ਜੋ ਬੱਚੇ ਇਕੱਠੇ ਹੋ ਕੇ ਕਾਫੀ ਕੁਝ ਦੇਖਦੇ ਨੇ ਆਨਲਾਈਨ, ਜਿਸ ਸੰਬੰਧੀ ਪ੍ਰੀਮੀਅਰ ਦਾ ਕਹਿਣਾ ਹੈ ਕਿ ਉਹ ਨਹੀਂ ਜਾਣਦੇ ਕਿ ਆਨਲਾਈਨ ਬੱਚਿਆਂ ਵੱਲੋਂ ਇਕੱਠੇ ਹੋ ਕੇ ਫੋਨ ਤੇ ਕੀ ਕੁਝ ਦੇਖਿਆ ਜਾਂਦਾ ਹੈ, ਜੋ ਕਿ ਖਤਰਨਾਕ ਵੀ ਹੋ ਸਕਦਾ ਹੈ। ਇਸ ਸੰਬੰਧੀ ਸਤੰਬਰ 2024 ਤੋਂ ਜਦੋਂ ਕਲਾਸਿਸ ਸ਼ੁਰੂ ਹੋਣਗੀਆਂ ਉਦੋਂ ਹੀ ਇਹ ਲਾਗੂ ਕਰ ਦਿੱਤਾ ਜਾਵੇਗਾ, ਜੋ ਸੈੱਲਫੋਨ ਜਮਾਤਾਂ ਵਿੱਚ ਬੈਨ ਕੀਤੇ ਜਾਣਗੇ। ਇੱਥੇ ਜ਼ਿਕਰਯੋਗ ਹੈ ਕਿ ਇਸ ਬੈਨ ਦੀ ਮੰਗ ਲਗਾਤਾਰ BC ਯੂਨਾਈਟਿਡ ਤੋਂ ਕੇਵਿਨ ਫਾਲਕਨ ਕਰਦੇ ਆਏ ਨੇ। ਬ੍ਰਿਟਿਸ਼ ਕੋਲੰਬੀਆ ਤੋਂ ਪਹਿਲਾਂ ਕਿਊਬੈਕ ਅਜਿਹਾ ਸੂਬਾ ਹੈ ਜੋ ਕਲਾਸਰੂਮਸ ਵਿੱਚ ਸੈੱਲਫੋਨਸ ਨੂੰ ਬੈਨ ਕਰ ਚੁੱਕਿਆ ਹੈ। ਓਨਟਾਰੀਓ ਦੇ ਵਿੱਚ ਵੀ ਇਸ ਸੰਬੰਧੀ ਹਦਾਇਤਾਂ ਲਾਗੂ ਨੇ ਸਾਲ 2019 ਤੋਂ। As a father of a 9-year-old, I can tell you that in grade 4, there are 2 kids with cell phones at school. The reason I know this is that my son Ezra reminds me regularly that his friends have cell phones at school and that it is certainly time for him to have one too. He tells me that at recess, he and his pals gather around the cell phones and watch videos together of things online. I have no idea what they watch. There is no parent there regulating, overseeing what content is being shared with my child at school. Teachers are supervising a yard full of kids, many of whom will have cell phones. The school goes to grade 7. And so my son has access to unregulated internet content every single day at school. And the pressure that builds on parents as kids get older, as the number of kids with cell phones goes from 2 to 6 to 15 to 20, I need to have a cell phone too, is real. And even if you are reluctant to have your kid have a cell phone, have access to Snapchat, Instagram, TikTok, other kids having access to this at school puts a lot of pressure on parents to say, yeah, okay, we'll make sure that you're not left out of the social discussion of the participation at school. It's hard on the classroom environment, you know. In addition to the unregulated content that kids can have access to at school, it disrupts the flow of the classroom. It interrupts kids while they're learning, making it difficult for them to get back to where they started. And even more troubling than any of this, the companies that run the apps that are on these phones, their interest is not in protecting our kids. Their interest is in keeping our kids online, engaged in their apps with ever more extreme content so that they can serve them ads, so that they can make money for their shareholders. The impact and influence of all of these factors is bigger than any individual family can deal with on their own. Parents just cannot protect their kids in this kind of environment and ensure their success at school without support. And this is not an anxiety about technology generally,
Our family has been saved on long drives by iPads, by apps on those iPads and videos, waits in restaurants and long things that waiting periods, waiting rooms, you name it. My marriage is grateful for the existence of these technologies. Our family is grateful. It's the only reason we're considering a third kid. So it's not to say that there aren't positive aspects to these technologies, but it is to say that we need to do more to protect kids. And Carson's family can tell us in a very compelling way why that is the case. So today I am really, I want to make good on a commitment that I made to Carson's family when we made that first contact, which is that Carson's death would not be in vain, that our government would step up to support the heroic work done by the Clelands to raise awareness about this issue, and we would find ways to support kids to make sure that that Carson leaves behind a legacy that will protect kids going into the future. There are three components to what we're announcing today about how we're making sure that kids are safer, how we're making life a little bit easier for parents to ensure their kids are safe. The first is that we will be introducing a requirement for school boards to have a policy in place to restrict cell phones bell to bell in classrooms to make sure that students are not interrupted from their studies, to make sure that the peer pressure to get a cell phone is relieved for parents, and to make sure that kids are safe at school from social media dares, from online bullying, pictures, video being shared of other kids at school. How this policy takes shape at each individual school board will be directed by the school boards and in partnership with teachers to make sure this is actually effective. We know there are kids with disabilities that need access to cell phones, for example, to be able to learn. So we want to make sure that those local decisions about how the policy is implemented takes place in a way that is effective and is supported, so it actually has the impact that we're looking for. We know that there are schools that already have restrictions like this in place that are effective and have shown very positive results in British Columbia, and we think that all kids deserve to benefit from that. As a side note, I mentioned to Ezra this morning that I would be announcing this, and he said, "Oh man, Dad, you're going to be the #1 enemy at my school." Which I've told the detail about that, the security detail that I have about that, about the rising threat. But I think also underlines how pervasive and significant the presence is of these phones at school and how integrated into the fabric of school life cell phones are already at a primary school that only goes as old as 12 years old.